बिस्मिल्लाह रहमान रहीम। तो सन मेज़बान वकार पर देसी तो सन खिदमत ही हाजिर आ। बटली जरा एक्सीडेंट होया वा ए सामने जी विगो है गड्डी तक ही सकने हो। काफ़ी ज़्यादा नुकसान होया नाल मावे रख भी आंदा मैं जुले हाँ तकने सुने आ। ये जी कहानी है दर्दनाक है। ए बाबा जी साहब भजी दे जे चाय कोनी ने ए कोई पता नहीं केड़े पासे नहीं है। ਇਹ ਰਾਤੀ ਮਾਰੇ ਖਿਆਲੀ 11 ਕੁ ਵਜੇ ਨਾਲ ਐਕਸੀਡੈਂਟ ਹੋਇਆ। ਅੱਛਾ ਜੁੱਲਿਆਂ ਤੱਕ ਨੇ ਵਿਗੋ ਨਾਲ ਕਾਫੀ ਜ਼ਿਆਦਾ ਨੁਕਸਾਨ ਨਹੀਂ ਹੋਇਆ? ਬਹੁਤ ਜ਼ਿਆਦਾ ਨੁਕਸਾਨ ਹੋਇਆ ਮੈਂ ਇਹ ਪਾਸਾ ਪੂਰਾ ਗਿਆ ਸੀ ਜੀ। ਹੁਣ ਕੋਲੋਂ ਦੱਸ ਰਹੇ ਹਾਂ ਕਿ ਇਸ ਨਾਲ ਕਿਤਾ ਨੁਕਸਾਨ ਹੋਇਆ। ਇਸ ਨਾਲ ਜਿਹੜੀ ਗੱਡੀ ਵੱਜੀ ਹੋ ਸੀ ਨਾ ਉਸ ਨਾਲ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਸ ਬੜੀ ਗੱਡੀ ਨੇ ਇਤਨਾ ਆਇਆ ਉੱਪਰ ਬੰਪਰ ਜਿਹਾ ਪਿਆ ਵਾ ਜੋ ਪਰ। ਅੱਛਾ ਹਾਂ ਤੱਕ ਹੀ ਸਕਨੇ ਹੋ ਉਹਦੇ ਕਿਤਨਾ ਨੁਕਸਾਨ ਹੈ ਉਹ ਬੜਾ ਨੁਕਸਾਨ। फिलहाल बंदे आ जाए सन सुपाने ते कार सियाने ते जे कदे इस ने इलाजत कारण का होया उसी को नहीं पता कार सी कैसी हां नहीं कार सी कार सी हां हां ए सामने तक ही सकने हो मावा रखने के दुई गड्डी कार सी अगे इस तरह क्या पिया वा ओ बंपर जा हो पिया ना। अच्छा जुल्ला हां ये देखो ना इसका मतलब है एक्सीडेंट इथा होया ना उसे थोड़ा जहा पीछा आया। उस दिन मैं राती एयरपोर्ट जा रहा था मैं उस टाइम कोई आधा घंटा लेट पुजे आया। ये जरा बम्पर ही देना चाहिए ये रखया ना एथू होया तो गड्डी उठा जाए गड्डी होनी उसका नुकसान कट होना लेकिन इस गड्डी ने नुकसान इतना ज्यादा आया ज्यादा मदद निकल आया। ये जो निशान रखया उन्हें ना गड्डी ना इथू जो एक्सीडेंट होया ना तो ये गड्डी आगे जाई तो रुकी आगे जाई तो रुकी जगह केरी है ये नमूना ए जनाब है मियां नहीं बाना ਖਾਦਮਾਬਾਦ ਬੜਾ ਹਸਪਤਾਲ ਸਾਹਮਣੇ ਹੈ ਹਾਂ ਬਟਲੀ ਮੋੜ ਆਹੀ ਸਕਨੇ ਹੋ ਐ ਬਟਲੀ ਮੋੜ ਨਹੀਂ ਹੈ ਬਟਲੀ ਹਸਪਤਾਲ ਆਹੀ ਸਕਨੇ ਹੋ ਖਾਨ ਦੋ ਖਾਨ ਜ਼ਫਰ ਖਾਨ ਏਰੀਏ ਚ ਮਤਲਬ ਐਕਸੀਡੈਂਟ ਹੋਇਆ ਨਹੀਂ ਰਹਿਣੇ ਹੋ ਹਾਂ ਤੁਸੀਂ ਵੀ ਸ਼ਾਮਲ ਕਰਨੇ ਆ ਨਾ ਲੋ ਲੋ ਬੋਲੋ ਦੋਈ ਗੱਡੀ ਤੇ ਕੋਣ ਇੱਥੇ ਇਹ ਹੈ ਗੱਡੀ ਹੈ ਐ ਸਾਹਮਣੇ एक साइड अपर जी परली साइड है उस अपर लगी नुकसान ठीक हो गया। सवेरा बंदे आए सन इसकी ठीक करने ले टायर शायर लाई खड़े ने डल जासी तो मुकम्मल ठीक हो सी ना वक्ती तो वैसे जो कोई बंदे आए उसने कोई तक्की सुनी गई उसने ठीक करने तो नहीं आए ये शोरूम जासी तो उधर मतलब जो ठीक करने लिया उ जाए ठीक हो सी ਜਿਹੜੀ ਗੱਡੀ ਨਾਲ ਵੱਜੀ ਹੋ ਸੀ ਇਹ ਵੀਡੀਓ ਤੱਕ ਰਹੇ ਨੇ ਲੋਕਾਂ ਕੀ ਇਹੀ ਗੱਲ ਆਖਣੇ ਆ ਕਿ ਖੁਦਾ ਦਾ ਜਿਨ੍ਹਾਂ ਜਿਨ੍ਹਾਂ ਨੇ ਬੱਚੇ ਚਲਾਣੇ ਗੱਡੀਆਂ ਤੇ ਜਿਹੜਾ ਉਹ ਘਰੋਂ ਨਿਕਲੇ ਉਹਨਾਂ ਦੀ ਤਾਕੀਦ ਕਰਿਆ ਕਰੋ ਕਿ ਜ਼ਿਆਦਾ ਰਸ਼ ਨਾ ਚਲੋ ਤੇ ਜ਼ਿੰਦਗੀ ਜਿਹੜੀ ਹੈ ਨਾ ਇਹ ਬਾਰ ਬਾਰ ਨਹੀਂ ਲੰਮਣੀ ਅਗਰ ਮੌਤ ਹੋ ਜਾਏ ਤਾਂ ਬੰਦੇ ਨੇ ਤਾਂ ਚਲੋ ਫਿਰ ਤਾਂ ਅੱਲਾ ਨੇ ਵਾਲਾ ਹੋ ਜਾਣਾ ਤਾਂ ਅਗਰ ਬੰਦਾ ਮਫਲੂਜ ਹੋ ਜਾਏ ਤਾਂ ਉਹ ਜ਼ਰਾ ਬਹੁਤ ਜ਼ਿਆਦੀ ਹੋ ਜਾਣੀ ਆ ਗੱਡੀਆਂ ਨੇ ਨੁਕਸਾਨ ਹੋਣੇ ਉਹ ਠੀਕ ਹੋ ਜਾਣੀਆਂ ਗੱਡੀਆਂ ਠੀਕ ਹੋ ਜਾਣਾ ਬੰਦਾ ਨਹੀਂ ਮੁੰਨਾ ਔਰ ਜਿਹੜਾ ਬੰਦਾ ਮਫਲੂਜ ਹੋ ਜਾਣਾ ਤਾਂ ਸਾਰੀ ਜ਼ਿੰਦਗੀ ਦਾ ਮਾਰੀ ਉਹ ਉਧਰ ਕੈਮਰਾ ਮਾਰੇ ਸੰਗੀਆਂ ਬੜੀ ਹਾਂ ਠੀਕ ਦਾ ਸ਼ੁਕਰ ਹੈ ਕਮਲ ਜੀ ਅਲਹਮਦੁਲਿਲਾ ਆਇਆ ਗੱਡੀ ਨੇ ਮਤਲਬ ਤੱਕਣੇ ਦਾ ਆਇਆ ਹਾਂ ਲੱਗੀ ਗਈ ਗੱਡੀਆਂ ਠੀਕ ਹੋ ਜਾਣੀਆਂ ਬੰਦਿਆਂ ਨਾਲ ਨੁਕਸਾਨ ਜਿਹੜਾ ਹੋਣਾ ਬੰਦਾ ਦੁਨੀਆ ਬਜ਼ਾਰ ਨਹੀਂ ਮੁੰਨਾ ਤਾਂ ਅਗਰ ਬੰਦਾ ਕੋਈ ਐਕਸੀਡੈਂਟ ਹੀ ਜੋ ਐਕਸਪਾਇਰ ਹੋ ਗਿਆ ਤਾਂ ਉਹ ਵੀ ਜਨਾਬ ਜਿਹੜਾ ਨਾ ਉਹ ਸਾਰੀ ਜ਼ਿੰਦਗੀ ਦਾ ਮਤਾਜੀ ਜਿਹੜੀ ਹੈ ਉਹ ਬਮਲ ਪੂਰੀ ਚੀਜ਼ ਵੀਡੀਓ ਤੱਕਨੇ ਲਈ ਕਿਆ ਪੈਗਾਮ ਦੇਸੋ ਬਸ ਇਹ ਅਹਤਿਆਤ ਕਰੋ ਅੱਲਾ ਨੇ ਬਦਿਓ ਇਹ ਜ਼ਿੰਦਗੀ ਜਿਹੜੀ ਹੈ ਬਾਰ ਬਾਰ ਨਹੀਂ ਲੱਭਣੀ ਮੈਂ ਉਸ ਦਿਨ ਰਾਤੀ ਏਅਰਪੋਰਟ ਗਿਆ ਤਾਂ ਰਸਤੇ ਵਿੱਚ ਤਰੇ ਐਕਸੀਡੈਂਟ ਹੋਣੇ ਤੱਕ ਹੀ ਕਿ ਛਤਰੋ ਤੋਂ ਲਿਖਤਾ ਹੀ ਦੇਖੇ ਤੱਕਿਆ ਮਤਲਬ ਅੱਧਾ ਘੰਟਾ ਮੈਂ ਲੇਟ ਪੁੱਜਿਆ 2:11 ਅੱਜ ਤੱਕ ਮੈਂ ਬਿਆ ਨਾ ਵੇ ਰਸ਼ ਚੱਲਣੇ ਨਾ ਮੋੜ ਚ ਤਿਆਤ ਨਹੀਂ ਕਰਨੇ ਮੋੜ ਚ ਨਹੀਂ ਤਿਆਤ ਕਰਨੇ ਤਾਂ ਫਿਰ ਇਹ ਵਜ੍ਹਾ ਹੋਣੀ ਨਾ ਔਰ ਵੀਡੀਓ ਤੱਕਨੇ ਲਈ ਐਂਡ ਪਰ ਕੀ ਪੈਗਾਮ ਦੇਸੋ ਬਸ ਵਕਾਰ ਪਰਦੇਸੀ ਰਪਿਆਲ ਤੁਹਾਡੀ ਤਰਫੋਂ ਔਰ ਰਾਹੂ ਰਹਿਮਤ ਜੱਟ ਕਲਿਆਲ ਦੀ ਤਰਫੋਂ ਪਰਦੇਸੀ ਰਹਿਣੇ ਲੈ ਕੇ ਬਸ ਖੁਸ਼ ਆਮਦੀਦ ਆਖੀ ਤੱਕਨੇ ਆ ਖੁਦਾ ਹਾਫਿਜ਼ ਠੀਕ ਹੈ ਜੀ ਅੱਜ ਨੀ ਵੀਡੀਓ ਨੇ ਇੱਥੇ ਹੀ ਐਂਡ ਕਰਨੇ ਆ ਦਿਓ ਵਕਾਰ ਪਰਦੇਸੀ ਕੀ ਇਜਾਜ਼ਤ ਅਗਰ ਜ਼ਿੰਦਗੀ ਰਹੀ ਤਾਂ ਕੋਈ ਹੋਰ ਵੀਡੀਓ ਨਾ ਮਿਲਸਾਂ ਖੁਦਾ ਹਾਫਿਜ਼।